ਫਿਰ ਕੋਈ ਨਹੀਂ ਦੇਖਦਾ ਕੌਣ ਹੈ ਮੂਹਰੇ, ਫਿਰ ਤਾਂ ਹਨੇਰੀ ਝੱਖੜ ਚ ਕੋਈ ਨਹੀਂ ਦੇਖਦਾ ਕਿਹੜਾ ਬੋਰਡ ਹੈ ਕਿਹੜਾ ਪੇਪਰ ਹੈ, ਸਭ ਜਾਂਦੇ ਸੋਬੀਓ। ਇਹਨਾਂ ਦੀਆਂ ਗੱਲਾਂ 'ਚ ਨਾ ਆਇਓ, ਇਹ ਤੁਹਾਡੇ ਕੋਲ ਫੇਰ ਆਉਣਗੇ, ਇੱਕ ਮੌਕਾ ਹੋਰ ਦੇ ਦਿਓ। ਕਿੰਨੇ ਮੌਕੇ ਦੇ, 78 ਸਾਲ ਹੋ ਗਏ ਯਾਰ, 78 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, 7-78 ਸਾਲ ਚ ਅਜੇ ਸੀਵਰੇਜ ਦੇ ਨਰੈਣਗੜ੍ਹ ਦੇ ਢੱਕਣ ਨਹੀਂ ਪੂਰੇ ਹੋਏ, ਹਜੇ ਢੱਕਣਾ ਟੋਬਿਆਂ ਚ ਹੀ ਫਿਰਦੇ ਆ। ਸਾਨੂੰ ਇਦੂ ਵੱਧ ਦੇਖਣ ਹੀ ਨਹੀਂ ਦਿੱਤਾ, ਇੰਨਾ ਹੀ ਦੇਖੋ ਬਸ, ਬਾਹਰ ਨਹੀਂ ਦੇਖਣਾ ਬਸ। ਸੀਵਰੇਜ, ਛੱਪੜ, ਟੋਬਾ, ਬਸ ਇੱਥੇ ਤੱਕ ਹੀ ਸੋਚਿਆ ਕਰੋ, ਇਦੂ ਅੱਗੇ ਨਹੀਂ ਸੋਚਣਾ। 78 ਸਾਲ ਹੋ ਗਏ, 78 ਸਾਲ। ਮੈਂ ਜਦੋਂ MP ਬਣਿਆ ਨਵਾਂ 2014 ਚ ਸੰਗਰੂਰ ਤੋਂ, ਤਾਂ ਮੈਂ ਕਿਹਾ ਵੀ ਲੋਕਾਂ ਦੇ ਪੈਸੇ ਨੇ, ਲੋਕਾਂ ਨੂੰ ਦੇਣੇ ਨੇ। ਇੱਕ MP ਕੋਲੇ 5 ਕਰੋੜ ਹੁੰਦਾ ਸਾਲ ਚ ਦੇਣਾ ਹੁੰਦਾ ਲੋਕਾਂ ਨੂੰ। ਤਾਂ ਮੇਰੇ ਕੋਲ ਇੱਕ ਪੰਚਾਇਤ ਆਈ ਇੱਕ ਪਿੰਡ ਦੀ, ਕਹਿੰਦੇ ਜੀ MP ਸਾਹਿਬ ਸਤਿ ਸ਼੍ਰੀ ਅਕਾਲ। ਮੈਂ ਕਿਹਾ ਸਤਿ ਸ਼੍ਰੀ ਅਕਾਲ, ਪੈਸੇ ਚਾਹੀਦੇ ਆ? ਮੈਂ ਕਿਹਾ ਬਿਲਕੁਲ, ਤੁਹਾਨੂੰ ਮਿਲਣਗੇ ਪੈਸੇ। ਪੈਸੇ ਚਾਹੀਦੇ 3 ਲੱਖ? ਮੈਂ ਕਿਹਾ ਵੀ 4 ਲੱਖ ਦੇਵਾਂਗੇ ਆ ਤਾਂ। ਕਹਿੰਦੇ ਬਹੁਤ ਵਧੀਆ ਗੱਲ ਹੋ ਜੂ ਜੀ ਫਿਰ। ਮੈਂ ਕਿਹਾ ਮੈਂ ਲਿਖ ਕੇ ਦੇ ਦਿਓ, ਥੋੜ੍ਹਾ ਮਤਾ ਪਾ ਦਿਓ। ਕਿਸ ਕੰਮ, ਕਿਸ ਕੰਮ ਕੇ ਲੀਏ ਪੈਸੇ ਚਾਹੀਏ? ਮੈਨੂੰ ਕਹਿੰਦੇ ਜੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ। ਮੈਂ ਕਿਹਾ ਕੀ ਆਖਿਆ? ਕਹਿੰਦੇ ਜੀ ਸ਼ਮਸ਼ਾਨ ਘਾਟ ਆ ਜਿਹੜਾ ਸਾਡਾ, ਉਸਕੀ ਦੀਵਾਰਾਂ ਉੱਚੀ ਕਰਨੀ ਹੈ। ਮੈਂ ਕੀ ਗੱਲ, ਮੁਰਦਿਆਂ ਤੇ ਯਕੀਨ ਨਹੀਂ ਹੈਗਾ ਵੀ ਕਿਤੇ ਵਾਪਸ ਨਾ ਮੁੜਿਆ ਹੁਣ, ਬੜੀ ਮੁਸ਼ਕਿਲ ਨਾਲ ਛੱਡ ਕੇ ਆਇਆ ਉਹਨਾਂ ਨੂੰ ਉੱਥੇ। ਉਹ ਮੈਂ ਕਿਹਾ ਸਕੂਲ 'ਚ ਲਾਇਬ੍ਰੇਰੀ ਬਣਾ ਲਓ, ਉਹ 4 ਕਮਰੇ ਪਾ ਦਿੰਦੇ ਹਾਂ ਸਕੂਲ 'ਚ ਬੱਚਿਆਂ ਵਾਸਤੇ, ਉਹ ਫਰਨੀਚਰ ਦੇ ਦਿੰਦੇ ਹਾਂ, ਉਹ ਤੁਸੀਂ RO ਫਿਲਟਰ ਵਾਟਰ ਪਾਣੀ ਲੈ ਲਓ, ਉਹ ਯਾਰ ਪਿੰਡ ਦੇ ਵਿੱਚ ਸੋਲਰ ਲਾਈਟਾਂ ਲਵਾ ਲਓ। ਮੈਨੂੰ ਕਹਿੰਦੇ ਜੀ ਆਹ ਜਿਹੜਾ ਤੁਸੀਂ ਕਿਹਾ ਇਹ ਤੁਸੀਂ ਦੇ ਸਕਦੇ ਹੋ? ਮੈਂ ਕਿਹਾ ਹਾਂ। ਕਹਿੰਦਾ ਫਿਰ ਸਾਨੂੰ ਤਾਂ ਜੀ ਹੁਣ ਤੱਕ ਲੀਡਰਾਂ ਨੇ ਇਹੀ ਦੱਸਿਆ ਵੀ ਸ਼ਮਸ਼ਾਨ ਘਾਟ ਦੀਆਂ ਕੰਧਾਂ ਹੀ ਉੱਚੀਆਂ ਚੱਕੀਆਂ ਜਾ ਸਕਦੀਆਂ ਨੇ ਬਸ। ਸਾਨੂੰ ਇਦੂ ਅੱਗੇ ਸੋਚਣ ਹੀ ਨਹੀਂ ਦਿੰਦੇ ਯਾਰ, ਸ਼ਮਸ਼ਾਨ ਘਾਟ ਦੀਆਂ ਕੰਧਾਂ ਬਸ, ਇੱਥੇ ਖੜੇ ਹਾਂ ਸੀਵਰੇਜ ਦੇ ਢੱਕਣ ਬਸ। ਕੋਈ ਨੌਕਰੀਆਂ ਦੀਆਂ ਗੱਲਾਂ ਕਰ ਲਓ, ਕੋਈ ਵਧੀਆ ਕਾਲਜਾਂ 'ਚ ਯੂਨੀਵਰਸਿਟੀਆਂ ਖੋਲ੍ਹ ਲਈਏ ਨਰਾਇਣਗੜ੍ਹ, ਉਹ ਜ਼ਿਲ੍ਹਾ ਬਣਾ ਦਿਓ ਨਰਾਇਣਗੜ੍ਹ ਨੂੰ, ਇੱਥੇ ਹੀ ਕੰਮ ਹੋ ਜਾ ਕਰਨ ਲੋਕਾਂ ਦੇ। ਕਿਉਂ ਐਡੀ ਐਡੀ ਦੂਰ ਦਿਨ ਦਿਨ ਦਿਹਾੜੀਆਂ ਫੁੱਟਣ? ਨਾ ਉਹਨਾਂ ਨੇ ਜ਼ਿਲ੍ਹੇ ਬਾਰੇ ਤਾਂ ਦੇਖਣੇ ਨਹੀਂ, ਉਹ ਕਹਿੰਦੇ ਸ਼ਮਸ਼ਾਨ ਘਾਟ ਦੱਸੋ ਕਿਵੇਂ ਆ। ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੇ ਚੱਕ ਦਾਂਗੇ, ਫੁੱਲ ਲਵਾ ਦਾਂਗੇ, ਉੱਥੇ ਬੈਂਚ ਲਵਾ ਦਾਂਗੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰ, ਦੱਸੋ ਜੀ। ਮੁਰਦਿਆਂ ਨੂੰ ਪਿਆਸ ਲੱਗਦੀ ਹੈ ਰਾਤ ਨੂੰ, ਇਹ ਤਾਂ ਇਹਨਾਂ ਦਾ ਹਾਲ ਹੈ। ਇਸ ਕਰਕੇ ਜਦੋਂ ਮੈਂ ਮੁੱਖ ਮੰਤਰੀ ਬਣਿਆ, 3.5 ਸਾਲ ਹੋ ਗਏ, 44,000 ਤੋਂ ਵੱਧ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ, 44,000। ਮੈਨੂੰ ਲੱਗਦਾ ਨਹੀਂ ਇੱਥੇ ਰਿਸ਼ਤੇਦਾਰੀਆਂ ਦੂਰ ਹੋਣਗੀਆਂ,
ਆ ਨਾਲ ਹੀ ਰਿਸ਼ਤੇਦਾਰੀਆਂ ਹੋਣਗੀਆਂ, ਫੋਨ ਕਰਕੇ ਪੁੱਛ ਲਿਓ, ਫੋਨ ਕਰਕੇ ਪੁੱਛ ਲਿਓ ਕਿ ਨੌਕਰੀ ਮਿਲੀ, ਤੇ ਵੀ ਫੋਨ ਕਰਕੇ ਪੁੱਛ ਲਿਓ ਨੌਕਰੀ ਵੇਲੇ ਇੱਕ ਰੁਪਈਆ ਵੀ ਕਿਸੇ ਦਾ ਲੱਗਿਆ, ਇੱਕ ਰੁਪਈਆ ਵੀ ਕਿਸੇ ਹੈ ਜੀ, ਹੈ ਜੀ, ਹੈ ਜੀ। ਇਹਦਾ ਬੇਟਾ ਇਹਨਾਂ ਦਾ ਸਰਕਾਰੀ ਨੌਕਰੀ ਲੱਗਿਆ, ਕੋਈ ਪੈਸਾ ਤਾਂ ਨਹੀਂ ਲੱਗਿਆ, ਕੋਈ ਸਿਫਾਰਿਸ਼ ਤਾਂ ਨਹੀਂ ਕਰਨੀ ਪਈ, ਬਿਜਲੀ ਬੋਰਡ 'ਚ ਲੱਗਿਆ। ਅੱਛਾ ਅੱਛਾ ਅੱਛਾ, ਵਾਹ ਵਾਹ ਵਾਹ। ਆਹੀ ਫਰਕ ਹੈ, ਨੀਅਤ ਸੱਚੀ ਹੋਣੀ ਚਾਹੀਦੀ ਹੈ। ਉਹ ਪੈਸੇ ਪੂਸੇ ਕੀ ਨੇ ਬਾਬਿਓ, ਉਹ ਪੈਸੇ ਪੂਸੇ ਕਮਾਉਣ ਵਾਲੇ ਬੜੇ ਆਏ ਨੇ। ਉਹ ਸਿਕੰਦਰ ਵੀ ਖਾਲੀ ਹੱਥ ਤੁਰ ਗਿਆ, ਦੁਨੀਆ ਜਿੱਤ ਕੇ ਸਿਕੰਦਰ ਖਾਲੀ ਹੱਥ ਗਿਆ ਸੀ। ਤੇ ਸਿਕੰਦਰ ਨੇ ਕੀ ਲਿਖਿਆ ਸੀ ਆਪਦੀ ਵਸੀਅਤ 'ਚ, 32 ਸਾਲ ਦੀ ਉਮਰ 'ਚ ਮਲੇਰੀਏ ਨਾਲ ਮਰ ਗਿਆ ਸੀ ਉਹ। ਤੇ ਵਸੀਅਤ 'ਚ ਕੀ ਲਿਖ ਕੇ ਗਿਆ ਜਦੋਂ ਨੂੰ ਪਤਾ ਲੱਗ ਗਿਆ ਸੀ ਮੈਂ ਮਰਨ ਵਾਲਾ ਹੀ ਹਾਂ, ਕਹਿੰਦਾ ਮੇਰੇ ਦੋਨੇ ਹੱਥ ਜਨਾਜ਼ੇ 'ਚੋਂ ਬਾਹਰ ਕੱਢ ਦਿਓ, ਤੇ ਨਾਲੇ ਜਦੋਂ ਮੈਨੂੰ ਲੈ ਕੇ ਜਾਓਗੇ ਕਬਰਸਤਾਨ ਤਾਂ ਜਿੰਨੀ ਮੇਰੀ